زندہ شہید تھی، پریشان تھے بیٹھے ہو، مل کے مشترکہ فاتحہ پڑھو جی. بسم اللہ صراط المستقیم صراط المستقیم غیر المغضوب علیہم ولا الضالین. بسم اللہ الرحمن الرحیم. بسم اللہ الرحمن الرحیم. لم یلد ولم یولد ولم یکن له کفوا. اللهم صل علی محمد و آل محمد. صلوات پڑھو بآواز بلند. جن نہیں پڑھی انہوں کو نعرہ لاؤ چا صلوات. دعائیں مالک تو رٹو رہے قبول کرے، مالک تو کو کہیں دا محتاج نہ. دروازے شیعہ سنی حضرات منگن دے پنن دے دو دروازے، دروازے دو ہن منگن دے. قبلہ مولی صاحب مولا دے ذاکر ازادار سید امتی جڑے نہیں پہ بلین دے، پہلا دروازہ اللہ دے، دو دروازہ آل محمد دے. تیرے چھیواں امام دے مومن ازادار اس مدینی علیہ سیدہ کو دو زبان چنگیاں لگ دی ہیں، جڑے نہیں پہ بلند ہیں. معصوم فرمندے پہلی زبان جو مسجد ہی بولے، دو جی زبان بہت پیاری لگ دی ہے جڑی زبان ذکر شبیر ہی بولے. نہ بول منت نہیں، مگر معصوم فرمندے میں امام وعدہ پیا کردہ اس بولن علی زبان ہی کبر ہی بجنے ہی سوال اور جواب دے ٹائم، اگر ذرہ بھر لکنت آ ونجے غیر بندہ ضامن نہیں، وہ زبان دا میں امام ضامن ہوں. نعرہ بڑا ڈھیلا مارا ہوا ہے، ٹرٹ ٹرٹ کر کے نعرہ حیدری. لعنت کروں کمینے تے جائیں بار میں امام دی گستاخی کی ان دیا نسلان تے. ہاں ٹھیک ہے، ان دے ایک پیوت نہیں جتو ان دی نسل شروع تھئی ہے، ٹھیک ہے نا. کبڑیج بڑے جلدی میں دے تو سا یہ میں نہیں گلہ میں سیدھیاں کریں نا. کتنی دیوار ہے وکوے کو، چوتھی پنجمی دیوار ہے قوم. میں رات اوچھتے اکس ہے زوار سے وہ مجمع آئی ملک دا مجمع آئی. میں کوئی ذاکر مردی گالی ہو تے جھلین دے نہیں، کہ مولوی دی گل ہوئے سارے بندے پانچ پانچ بندہ کو ڈکین دے نہیں، تے جڑے چپ بیٹھی ہو تے جہاں صدقہ کائنات بچی کھڑی ہے. علی بھرا بارواں ہے تے نظام ہے ہوں. اتنے ادھے بندے نہیں پہ بولیں دے میں بارواں دی شان کھڑا پڑ دوں. اور جڑا نہیں پیا بلیندہ ہے سمجھ بارویں دا منکرے، بارویں امام جیت بیٹھا ہے تے بلیندہ بیٹھا ہے. عقیدہ بلے سی بعد عقیدہ نہیں بلیندہ، انہیں تو اللہ دے دشمن کوئی نہیں. جڑے کلمہ نہیں پڑھ دے سجا زیادہ جین دے پین رزقی ملدہ پہ ہیں. موری صاحب جڑا کلمہ نہیں پڑھ دے رزق کھاندہ نہیں پیا کہندہ منکرے اللہ دا ہمیں ہے نا. اون زندگی تے لانت، اون دے جیون تے لانت ہے جیڑا بندہ بارویں دا منکرے. امام دی عظمت شان میں کیا دسا، مولی صاحب کیا دسے، اللہ کل پوچھا جا امام کو آدن جندے کل واقف پوچھ کے سفر کرتا ہے. سارے او امام نہیں کمینہ سنیو سی تو سمڈیو وہ آدھے یزید بہن بہتر ہے وات اپنے پیودہ بان وات پھپھی نہ نکاہ کر تو سنی چوب بیٹھے ہو خدا دے بندے انہاں کے بھلکے ہاں کہتے چوب کیتی نہ کر میں غلط گل کرن دے کو اختیارات لیندہ پیا میرے وطن دے بزرگ جوان جیڑی جیڑی قوم نال تعلق رکھ دے اٹھی کے میں کو ٹوک
میں تاریخ کھڑا پڑھنا ہے، علماء ہی بیٹھے زاکری بیٹھے تسی تاریخ نال تو واسطہ ہے، یزید چاندہ کیا ہا ہکے کو پتہ ہے بھی سارا مجمع چپ ہے، کاوڑے بیٹھے ہو ناراض تھا بیٹھے ہو، خدا دے بندے انجن کر جو پڑھے ذاکر سنے ذاکر، یزید کیا چاندہ ہا اتھے ہی مولوی ہیں نہیں ہو جائے کمینے مولوی جی میں مولوی بھاؤں کو دکھڑے بارویں امام کو، پہ بارویں امام تو ساجہ نہ سن دی رہی ہے تو حسین تھا پہلے ہے پہلے امام امیر المومنین امام حسن امام حسین سن دا پہ چپ جو بیٹھی ہو، میں تاریخ کھڑا پڑھ دا میں کہ ذاکر دی کیسٹ نہ کھڑا پڑھ دا اتھا مولوی نین او نبی دا کلمہ نین پڑھ دے جے یاد جلدی کرو جمعہ کا دام بھی اتھی دے بندہ گال کرے تا دلیلی دے بے نا نماز پڑھن ٹھیک پہ آدھے جمعہ کا دام اتھی بے جلدی کرو انہوں کو اصلا کافر نہیں آگ سکتے تینا کافر ہیں نبی دا گھر کہیں اجاڑے ہندو آن اجاڑے نصرانی ہیں بولو نام دے مسلمان ٹھیک ہے کل احتجاج پر امن احتجاج دو بجے نا بلکہ ڈیڑھ بجے آوے سو جامع مسجد بہل اتو گھن کے اڈے تک خدا دے بندے کہ ذاکر بولوی دی گل ہوئے فضل رحمان کو دیکھ وہ کتھو شروع تھی ہے کتھا گیا کھڑے ہیں کوڑ ہے یا سچ ہے یار پیڑ دی جنگ نہیں ایویں نا اپنے مفاد واسطے یار کتھو انہوں نے پورا اسلام آباد بلا کر رہی تھے تو سا چپ بیٹھی ہو تو نیوے پہ بلین دے جیندہ صدقہ میں پہلے آکھ ہے جیندہ صدقہ کائنات بچی کھڑی ہے اسا پور امان احتجاج کرنے ہیں کیوں جو اسا چنگان دے منڈا لے ہیں جنہا بے شک نہیں آکے جنہا اپنا گھر لٹائے تھے انہا امان دے پیغام دیتے ہیں کل مہربانی کرے سو ڈیڑھ بجے جامع مسجد شریف کی نسو بہل احتجاج کرنے سید آزادہ سارے آسو بلکہ نہ اپنے مومنین آزادار ماتمیہ کو تو سا اطلاع دے سو ٹیلی فون بھی کری ہوں تو موبیل تا دورے ہیوے نہیں یزیدی او آدھے میں یزید کو بہتر سمجھیں مان تو یزید کو تے کو یزید نصیب ہی نہ کو حسین نصیب سارا مجمع بلین دے نہیں پیا توجہ کر اتھے ہی چھوڑے نہ پیا ختم تو جو یزید کو منے میں مان یزید کیا چاندہا بڑی مہربانی تو ہی کو سن سے میں چاچا پڑھنے انہ دی منت زندگی جنا کنا کی دیئے نہ کوڑی وہ ہوا دی ضرورتے نہ کوڑی ہے ہے دی ضرورتے ہی کو بولے تھے حق تھے ہوئے نہ وہ کروڑوں تو زیادہ ہے جیڑے بے شک نہیں پہ آدھے تھے اچھیمہ معصوم فرمے میں میڈے ڈارے حسین تھے ازادار لکھا کروڑا نہ ہوئے پانچ ہوئے کے بلا مولی سے معصوم فرمے دے پانچ کروڑ تو زیادہ ہے یہ وان وان ٹو ٹو والے کل اے ودن تماشا جنہ بنے انہوں نے خلاف احتجاج کرنے کرنا چاہی دے یار اگر تو نہ کرے سے تیرے نالڈا پندرہ کوڑے بیٹھے تو چوب را سے تو تے میں برابر دے مجھے دے میں جڑے نیوے پر اٹھی اٹھی کھڑو نا اٹھی کے میں کو ٹوک بلوچ زیادہ بیٹھے ہو میں تواری کر پوچھتا اتھا جو قتل تھی وے تے بندہ موقع تے آوے تے گوائی نہ دے وے کہیں دی سپورٹ ہے شاب بس مرجب کرو جو ظالم دی نہیں سپورٹ بولنا میں اگر گال غلط کرا میں کو ٹھیک ٹھوک حسین دی پھوڑی کو تماشا نہ بڑا بندے دا پودر بان ناوی چالی بندے کو راضی نہ کر اللہ کو راضی کر نبی کو راضی کر محرمے کو راضی کر حیدری جتنی ہمیں گلہ کیتی ہیں میں کو دسو میں ہی کہ غلط کیتی ہے میں کو ٹوک میں تیرے گھار دا نوکرہ
ਮੈਡਾ ਬੇਅਲ ਚੌਕ ਮੈਡਾ ਸਰ ਕਲਮ ਕਰ ਮੈਡਾ ਮੁੱਦਾ ਹੀ ਕੋਈ ਨਾ ਬਣਸੀ ਮਗਰ ਹੱਕ ਤੇ ਬੋਲਾ ਕਰ ਪਿੱਛੋਂ ਲੋਕ ਤਕਰੀਰਾਂ ਕਰਦੇ ਵੀ ਇਹ ਕਰਦੇ ਅਸਬਾਰ ਸ਼ਤ ਇਹ ਕਰਦੇ ਖੁਦਾ ਦਾ ਬੰਦਾ ਹੱਕ ਆਖਣਾ ਚਾਹੀਦੇ ਉਹ ਜੀ ਬਾਣੀ ਨਸਲ ਸਨ ਮੈਂ ਕੋ ਆਪਣੇ ਵਿਰਾ ਦਿਨ ਦੋਸਤ ਆ ਦਿਨ ਬਾਣੀ ਭਾਈ ਬੰਦੇ ਦੇ ਪੁੱਤਰ ਬਣੋ ਰਿਸਕ ਬਾਣੀਆਂ ਦੇਵਣਾ ਜਾਂ ਬਾਹਰਵੇਂ ਦੇਵਣਾ ਜਿਨ੍ਹਾਂ ਦਾ ਕੀ ਦਾ ਬਾਰਵੇਂ ਤੇ ਬੋਲੇ ਐਮਲੇ ਜਿਨ੍ਹਾਂ ਦਾ ਬੰਦਾ ਤੇ ਅਕੀਦ ਹੈ ਉਹ ਨਾ ਬੋਲੇ ਖਾਨ ਸਾਹਿਬ ਇਵੇਂ ਨਹੀਂ ਰਿਸਕ ਮੰਗ ਅੱਲਾਹ ਕੋਲ ਬਿਲਕੁਲ ਜ਼ਿੰਦਗੀ ਹੋ ਗਈ ਚਾਚਾ ਹੱਕ ਤੇ ਤੁਸੀਂ ਬੋਲੇ ਕਰੋ ਮੈਂ ਤੁਹਾਡੇ ਘਰ ਦਾ ਨਾ ਕਰੋ ਮੇਰੇ ਪਿਓ ਡਾਰੇ ਸਾਰੀ ਜ਼ਿੰਦਗੀ ਤੁਹਾਡੇ ਸਾਹਮਣੇ ਗੁਜ਼ਾਰੀ ਹੈ ਮੈਂ ਅਗਰ ਤੁਹਾਡੇ ਘਰ ਦਾ ਮੈਂ ਗਲਤ ਗੱਲ ਕਰਾਂ ਮੈਂ ਚਾਰ ਪੰਜ ਕੂੜੇ ਰੋਵੜ ਨਾਲ ਗਿੱਧੀ ਵਧਾਵਾਂ ਮੈਂ ਕੋ ਕੁੱਟ ਮੈਂ ਕੋਈ ਬੰਨ ਉਹਨਾਂ ਕੋਈ ਬੰਨ ਉਹਨਾਂ ਕੋ ਖੱਲੇ ਮਾਂ ਜੇ ਕੋਈ ਗੱਲ ਹੱਕ ਦੀ ਕਰੇ ਤਾਂ ਬੋਲੇ ਕਰੋ ਤਾਈਦ ਕੀਤੀ ਕਰੋ ਜੇ ਚੁੱਪ ਰਾਸੋ ਤਾਂ ਜ਼ਾਲਿਮ ਦੀ ਸਪੋਰਟ ਤੇਰੇ ਨਾਲ ਜੋ ਸਜੇ ਖੱਬੇ ਬੈਠੇ ਨੂੰ ਕੂੜੇ ਰਹਿਣ ਤੇ ਤਮਾਸ਼ਾ ਬਣਾਵੇ ਤੇ ਤੂੰ ਚੁੱਪ ਰਾਵੇਂ ਬਾਰਵਾਂ ਇਮਾਮ ਤੇਰੇ ਕੋਲ ਨਾ ਪੁੱਛੀ ਬੋਲੋ ਯਾਰ ਇਹਨਾਂ ਦਾ ਕੀ ਦੇ ਬੋਲਣ ਇਹ ਵੀਡੀਓ ਕੈਮਰੇ ਨੈਟ ਤੇ ਤਾਂ ਕੁਝ ਯਕੀਨ ਨਹੀਂ ਬਾਰਵਾਂ ਜੀਤ ਬੈਠਾ ਹੈ ਜਿਹੜੇ ਕੋਨੇ ਤੇ ਬੈਠਾ ਮੌਲੀ ਸਾਹਿਬ ਮੇਰੀ ਗਵਾਹੀ ਦੇਸੇ ਬਾਰਵਾਂ ਜੀਤ ਬੈਠਾ ਹੈ ਇਹ ਵੀਡੀਓ ਕੈਮਰੇ ਨੈਟ ਤੇ ਯਕੀਨ ਹੈ ਵੀ ਬਾਰਵੇਂ ਕਲੋ ਕੈਮਰੇ ਖਾਨ ਸਾਹਿਬ ਜਿਹੜਾ ਅੱਲਾ ਦੀ ਤਰਫੋਂ ਮਿਲਣਾ ਹੈ ਮਿਲ ਕੇ ਅਲੀ ਜਿਤਨੇ ਜਾ ਕੇ ਬੈਠੋ ਦੁਆ ਪਿਆ ਕਰਦਾ ਹੈ ਮੇਰਾ ਬਦਰੀ ਜਾ ਸਾਰਾ ਕੋ ਆਉਣ ਕੋ ਜਿਤਨੇ ਬੈਠੋ ਮੌਲਾ ਰੰਗ ਲਾਵੇ ਕੋਸ਼ਿਸ਼ ਕਰੋ ਕਦਾ ਇਹ ਭੁੱਲ ਕੇ ਕੰਮ ਨਾ ਕਰੇ ਇਹ ਕੁੜੀ ਵਾਹ ਵਾਹ ਨਾ ਅੱਲਾ ਕੋ ਰਾਜ਼ੀ ਕਰ ਮੁਨਵਰ ਫਿਰਾ ਮੈਂ ਗੱਲ ਕੀਤੇ ਦਲੀਲ ਦੇਵਾਂ ਜਿਤਨੇ ਮੇਰੇ ਵਤਨ ਦੇ ਬਜ਼ੁਰਗ ਜਵਾਨ ਬੈਠੇ ਨੇ ਤੇਰੇ ਬੱਚੇ ਦੋਈ ਕਰ ਸਨ ਮੈਂ ਆਖੇ ਅੱਲਾ ਕੋ ਰਾਜ਼ੀ ਕਰ ਕਿਉਂ ਇਹ ਫੂੜੀ ਦਾ ਵਾਰਿਸ ਪਹਿਲੇ ਆਪ ਹੈ ਵੀ ਅੱਲਾ ਜਿਹੜਾ ਅੱਜ ਨਹੀਂ ਬੋਲਾ ਮੇਰੇ ਦੇਖੇ ਨਹੀਂ ਆਦੇ ਹੁਸੈਨ ਅੱਲਾ ਕੋ ਆਦੇ ਨਹੀਂ ਮੰਨਦਾ ਹੈ ਸਾਰੇ ਇਵੇਂ ਨਾ ਜਿਹੜੇ ਮੰਨਦੇ ਨੂੰ ਬੇਸ਼ੱਕ ਆਖੇ ਅੱਲਾ ਆਦੇ ਲੈ ਨਾ ਜਿਹੜੇ ਅੱਗੇ ਚੁੱਪ ਬੈਠੇ ਔਰ ਅੱਲਾ ਅੱਲਾ ਆਦੇ ਲੈ ਤਾਂ ਮੈਂ ਗੱਲ ਕੀਤੀ ਹੈ ਮੈਂ ਕਿਹਾ ਫੂੜੀ ਦਾ ਵਾਰਿਸ ਅੱਲਾ ਹੈ ਚਾਚਾ ਅੱਲਾ ਵਾਦਾ ਕੀਤਾ ਕਹਿੰਦੇ ਨਾਲ ਤੁਸਾਂ ਆਜ਼ਾਦਾਰਾਂ ਨਾਲ ਜ਼ਾਕਰਾਂ ਨਾਲ ਮਾਤਮੀਆਂ ਨਾਲ ਨਹੀਂ ਹੁਸੈਨ ਨਾਲ ਵਾਦਾ ਕੀਤੇ ਹੁਸੈਨ ਤੈਂ ਮੇਰੀ ਤੋਹੀਦ ਵਾਸਤੇ ਸਭ ਕੁਝ ਕੁਰਬਾਨ ਕੀਤਾ ਮੈਂ ਅੱਲਾ ਵਾਦਾ ਪਿਆ ਕਰੇ ਨਾ ਹੀ ਕੋਈ ਯਜ਼ੀਦ ਨਹੀਂ ਲੱਖਾਂ ਕਰੋੜਾਂ ਅਰਬਾਂ ਯਜ਼ੀਦ ਇਕੱਠੇ ਥੀ ਵਣੇ ਮੈਂ ਅੱਲਾ ਦਾ ਵਾਦਾ ਹੀ ਕਿਆਮਤ ਤੱਕ ਖਰਬਾਂ ਯਜ਼ੀਦ ਇਕੱਠੇ ਥੀ ਵਣੇ ਮੈਂ ਅੱਲਾ ਦਾ ਵਾਦਾ ਹੀ ਮਸੱਲੇ ਤੇ ਦੁਆ ਕਰੇ ਸਮੇਂ ਰੱਖੇ ਅੱਲਾ ਦੀ ਗੱਲ ਪਿਆ ਕਰਦਾ ਤੋਹੀਦ ਦੀ ਗੱਲ ਪਿਆ ਕਰਦਾ ਯਾਰ ਸਤ ਵਜੋ ਕਰੇ ਅੱਲਾ ਪਿਆ ਦੇ ਕਹਿ ਕੋ ਹੁਸੈਨ ਕੋ ਤੈਂ ਮੇਰੀ ਤੋਹੀਦ ਵਾਸਤੇ ਸਭ ਕੁਝ ਪੂਰਾ ਘਰ ਕੁਰਬਾਨ ਕੀਤੇ ਮੈਂ ਅੱਲਾ ਹੀ ਵਾਦਾ ਪਿਆ ਕਰੇ ਨਾ ਅਰਬਾਂ ਯਜ਼ੀਦ ਇਕੱਠੇ ਥੀ ਵਣੇ ਇਹਦੇ ਮੁੱਲਾ ਸਪੋਰਟਰ ਇਕੱਠੇ ਥੀ ਵਣੇ ਮੈਂ ਅੱਲਾ ਦਾ ਵਾਦਾ ਹੀ ਕਿਆਮਤ ਤੱਕ ਜੀਤ ਜੀਤ ਮੇਰੀ ਖੁਦਾਈਅਤ ਦੀ ਆਜ਼ਾਦਾਰੀ ਥੀ ਵੀ ਨਾ ਸੀ ਤੁਹਾਡੀ ਹਯਾਤੀ ਹੋਵੇ ਇਹਨਾਂ ਦੀ ਹਯਾਤ ਮੌਲਾ ਇਹਨਾਂ ਕੋ ਜ਼ਿਆਦਾ ਬਖਤ ਲਾਵੇ ਹੈਂ ਇਹ ਫੋੜੀ ਦਾ ਵਾਰਿਸ ਅੱਲਾ ਲਾਲਾ ਗੁਲਾਮ ਸ਼ਬੀਰ ਮਹੋਟਾ ਸਾਹਿਬ ਕਿਹੜੇ ਸੋਹਣੇ ਸੋਹਣੇ ਜ਼ਾਕਿਰਨ ਔਰ ਮੈਂ ਹਕੀਕਤ ਪਿਆ ਦਾਉਣ ਅੱਲੀ ਭਾਈ ਜਿਤਨੇ ਬੈਠੇ ਇਹ ਇਹਦੇ ਚੰਗੇ ਫੜਨ ਵਾਲੇ ਨੇ ਮੈਂ ਜੋ ਖਿੱਦੀਆਂ ਮੈਂ 40-50 ਬੰਦਾ ਕੂੜਾ ਇਹ ਤਾਂ ਸ਼ੁੱਧ ਰਹਿ ਗਏ ਹਕੀਕਤ ਹੈ ਨਾ ਉਹ ਤੂੰ ਸੁਣਦਾ ਹੀ ਕੋਈ ਨਹੀਂ ਜ਼ਬਾਰ ਸਾਹਿਬ ਮੇਰੇ ਨਾਲ ਜੋ 40-50 ਬੰਦਾ ਹੋਵੇ ਤੇ ਇਜਾਸ਼ ਔਰ ਮੇਜ਼ ਕੁੱਟ ਛੱਡੇ ਹਾਂਜੀ ਨਾ ਹੋਵੇ ਬੰਦੇ ਦਿਸਦੇ ਨਹੀਂ ਬੈਠੇ ਹੁੰਦੇ ਯਾਰ ਹਾਂ ਜੀ ਨਦੇ ਰਾਂਦੀ ਪਈ ਹੁੰਦੀ ਹੈ ਚਾਚਾ ਤੇ ਉੱਤੋਂ ਜਿਹੜਾ ਸ਼ੋਦਾ ਮਿਹਨਤੀ ਜ਼ਾਕਰ ਨੇ ਅੱਗਾਂ ਆਉਣਾ ਹੋ ਸੀ ਉਹ 20 ਸਾਲ ਪਿੱਛਾਂ ਗਈ ਆ ਭਲ ਕੇ ਦਿਲ ਤੋਂ ਟੁੱਟਵੈਂਦੇ ਇਵੇਂ ਨਹੀਂ ਖੁਦਾ ਦਾ ਬੰਦਾ ਇਹ ਵਾਸਤੇ ਹੁਣ ਦੁਨੀਆ ਲੈਦੀ ਪਈ ਹੈ ਆਵਾਜ਼ ਉੱਠੇ ਹੀ ਕਰ ਕੋਈ ਹੋਵੇ ਭਾਵੇਂ ਸੈਯਦ ਜ਼ਾਕਿਰ ਦੇ ਭਾਵੇਂ ਉਮਤੀ ਵਾਤਾ ਦਿਨ ਸਖ਼ਤ ਗੱਲ ਹੀ ਕਰਦੇ ਹੁਕਮੇ ਕੀ ਆ ਸੈਯਦ ਮੰਨਾ ਜਿਹੜਾ ਡਾਲੇ ਦੀ ਫੁੜੀ ਨਾਲ ਲੂ ਨੰਬਰੀ ਕਰਦਾ ਜਿਹੜੇ ਵਾਹ ਵਾਹ ਨੀਵੇ ਪੈ ਕਰਦੇ ਜਿਹੜੇ ਪਿਛਲੇ ਬੈਠੇ ਹੋ ਯਾਰ ਬੋਲੋ ਨਾ ਮੇਰੇ ਨਾਲ ਮੈਂ ਗੱਲ ਗਲਤ ਕਰਾਂ ਤਾਂ ਮੈਂ ਤੈਨੂੰ ਪਹਿਲੇ ਚੈਲੰਜ ਕੀਤਾ ਮੈਂ ਕਿ ਮੇਰਾ ਸਰ ਕਲਮ ਕਰਾ ਹੁਕਮੇ ਕੀ ਆ ਸੈਯਦ ਮੰਨਾ ਮੇਰੇ ਪਿਓ ਦੀ ਫੁੜੀ ਤੇ ਕੋਈ ਆ ਕੇ ਲੂ ਨੰਬਰੀ ਕਰੇ ਤੇਰੇ ਪਿਓ ਦੀ ਫੁੜੀ ਤੇ ਜਾਂ ਤੁਸਾਂ ਜਿਹੜੇ ਬਲੋਚ ਬੈਠੇ ਹੋ ਜਾਂ ਜਿਹੜੀ ਜਿਹੜੀ ਕੌਮ ਨਾਲ ਜਵਾਬ ਸ਼ਾਹ ਮੈਂ ਤੇਰੇ ਕੋਲ ਪੁੱਛਦਾ
ਤੁਹਾਡੇ ਕੋਲ ਕੋਈ ਗਰੀਬ ਮਰ ਵਜੇ ਉੱਥੋਂ ਆ ਕੇ ਬੰਦਾ ਤਮਾਸ਼ਾ ਕਰੇ ਉਹਦੀ ਫੂੜੀ ਨਾਲ, ਚਾਚਾ ਚੰਗਾ ਲੱਗਦਾ? ਬੋਲੋ ਯਾਰ ਖਾਨ ਸਾਹਿਬ, ਤੂੰ ਨਾਰਾਜ਼ ਜਿਹਾ ਬੈਠੇ ਭਾਈ, ਕੋਈ ਤੇਰੇ ਪਿਓ ਦੀ ਫੂੜੀ 'ਤੇ ਆ ਕੇ ਦੂ ਨੰਬਰੀ ਕਰੇ, ਤੂੰ ਆਖੇ ਕੋਈ ਗੋਲੀ ਮਾਰ, ਬ੍ਰੈਸ ਮਾਰ, ਬੰਦੇ ਦਾ ਪੋਤਰ ਬਣ। ਇਹ ਫੂੜੀ ਲਾਵਾਰਿਸ ਨਹੀਂ, ਪਹਿਲੇ ਦੱਸੇ ਪਹਿਲੇ ਵਾਰਿਸ ਅੱਲਾ ਹੈ, ਨਬੀ ਇਮਾਮ ਬਾਰਵਾਂ ਇਮਾਮ, ਅਤੇ ਜਿਹੜੇ ਅੱਜਾਂ ਚੁੱਪ ਬੈਠੇ ਹੋ, ਸਭ ਤੋਂ ਵੱਡੀ ਵਾਰਿਸ ਉਹ ਹੈ ਜੇ ਕੋਈ ਟੁਰਨ ਦੀ ਰਾਹ ਨਹੀਂ ਖਾਂਦੀ। ਜੈ ਹੁਸੈਨ ਕੋ ਬਚਾਏ, ਜੈ 1,24,000, ਬੋਲੋ ਨਬੀ ਕੋ ਬਚਾਏ, ਨਬੀਆਂ ਕੋ ਬਲਕੇ ਤੇਰੀ ਹਯਾਤੀ ਹੋਵੇ, ਬੜਾ ਜੀ ਨਾ ਕਰ ਲੱਖ ਹੋਰੀ ਅੱਖਾਂ, ਤੇਰੀ ਜ਼ਿੰਦਗੀ ਹੋਵੇ ਧੀਆਂ ਦੇ ਪਰਦਿਓ ਨਹੀਂ, ਮੈਂ ਇੱਥੇ ਹੀ ਵਹਿਣ ਕਰਕੇ ਛੁੜਦਾ ਪਈ ਹਾਂ, ਸਾਰੇ ਮੇਰੇ ਮੋਹਤਰਮੀਨ ਕਾਬਿਲ ਇਤਰਾਮ, ਹੁਸੈਨ ਦੀ ਭੇਣ ਕੋਲ ਮੰਗ। ਹੈ ਕਿੱਥੋਂ ਅਸੀਂ ਸਾਬਰ ਹੁਸੈਨ ਸ਼ਾਹ, ਇਹ ਲਫ਼ਜ਼ ਪੂਰੀ ਦੁਨੀਆ ਇਕੱਠੀ ਕਰ, ਇਹ ਲਫ਼ਜ਼ ਦਾ ਮੈਂ ਕੋਈ ਵਜ਼ਨ ਲਿਖਾ, ਮੇਰਾ ਬਾਬਾ ਨਹੀਂ ਪੜ੍ਹਦਾ, ਤੁਸੀਂ ਸਾਰੀ ਜ਼ਿੰਦਗੀ ਸੁਣਿਆ ਕਿ ਅੱਲਾ ਹੀ ਵੇ ਕਹੇ, ਅਲੀ ਬਿਰਾ ਅੱਲਾ ਹੀ ਵੇ ਕਹੇ, ਨਬੀ ਕੂੰ ਆਉਣ ਜੁਰਤ ਅਲਾ ਕਹੇ, ਨਬੀ ਕੂੰ, ਨਬੀ ਦੀ ਗੱਲ ਪਿਆ ਕਰਨਾ, ਤੁਹਾਡੀ ਸਾਡੀ ਗੱਲ ਹੀ ਨਹੀਂ, ਕਹੇ ਮੁਜਤਹੀਦ ਮੌਲਵੀ ਦੀ ਗੱਲ ਹੀ ਨਹੀਂ, ਕਹੇ ਜ਼ਾਕਿਰ ਦੀ ਗੱਲ ਹੀ ਨਹੀਂ, ਸਈਆ ਦਾਦਾ ਅੱਲਾ ਹੀ ਵੇ ਕਹੇ, ਨਬੀ ਕੂੰ ਜੁਰਤ ਔਰ ਹੌਸਲੇ ਅਲਾ ਬਿਰਾ ਹੀ ਨਹੀਂ ਦਿੱਤਾ, ਜਿਵੇਂ ਅੱਲਾ ਹੁਸੈਨ ਕੋ ਜੁਰਤ ਔਰ ਹੌਸਲੇ ਵਾਲੀ ਭੇਣ ਦਿੱਤੀ। ਬੋਲੋ, ਚਲੋ ਚੁੱਪ ਬੈਠੇ, ਮੈਂ ਇੱਥੇ ਵੈਨ ਕਰਾਂ, ਨਬੀ ਦਾ ਹਰਮ ਹੈ, ਨਬੀ ਦੀ ਮਾਂ ਜਨਾਬ ਹਾਜ਼ਰਾ, ਚਾਚਾ ਜੀ ਵਾਹਿਆ ਮੌਲਾ ਸਿਹਤ ਦੇ ਵੀ ਕਿ ਬੋਲੋ, ਮੌਲੀ ਸਾਹਿਬ ਤੁਸੀਂ ਸਾਰਿਆਂ ਨਾਲ ਢੇਰ ਇਲਮ ਰੱਖਦੇ ਹੋ, ਕੁਝ ਇਹਤਰਾਮ ਕਰਨਾ ਚਾਹੀਦਾ, ਨਬੀ ਦਾ ਹਰਮ, ਨਬੀ ਦੀ ਮਾਂ ਬਾਬਾ ਜਾਸ਼ਾ ਜਨਾਬ ਹਾਜ਼ਰਾ, ਮਗਰ ਫਰਕ ਦੇਖ, ਹੈਂ ਹੌਸਲੇ 'ਚ ਫਰਕ ਦੇਖ, ਗੱਲੇ 'ਤੇ ਛੁਰੀ ਦਾ ਨਿਸ਼ਾਨ, ਡਿੱਠਾ ਜ਼ਮੀਨ 'ਤੇ ਡਿੱਠੀ ਮਰ ਗਈ, ਕੋਈ ਮੇਰਾ ਸੁਣੀ ਫਿਰਾ ਬੈਠਾ, ਇਹ ਨਬੀ ਦੀ ਮਾਂ, ਨਬੀ ਦਾ ਹਰਮ, ਹੁਣ ਅਲੀ ਦੀ ਧੀ ਦਾ ਹੌਸਲਾ ਦੇਖ, ਡਾਮੀ ਦੇ ਦੀ ਜੋੜੀ ਕੁਸ ਗਈ ਹੈ, ਜਿਹੜੇ ਅਜੇ ਚੁੱਪ ਬੈਠੇ ਹੋ, ਨਸਲ ਬੋਲੋ ਮੁੱਕ ਗਈ, ਹੁਸੈਨ ਦੇ ਆਲੀਆ ਬੇਨ, ਹਾਂ ਪੁੱਤਰ ਸੰਭਾਲ, ਬਹਿ ਪਾਸੇ ਮੂੰਹ ਕਰਕੇ ਆਦੀ ਪੁੱਤਰ, ਉਹ ਜਾਣੇ ਨੇ ਮਹਿਕੂ ਦੱਸ, ਉਹ ਬਿਮਾਰ ਬਚਦਾ ਹੀ, ਕੌਣ ਬਿਮਾਰ, ਕਿਹਨਾਂ ਕੋ ਪੱਤੀ ਕੋਈ ਨਹੀਂ, ਦੀਨ ਬਿਮਾਰ, ਬਿਮਾਰ ਬਚਦੇ, ਹੁਸੈਨ ਦੇ ਆਲੀਆ ਬੇਨ ਬਚਣ ਦੀ ਉਮੀਦ ਲੱਗ ਗਈ, ਬਚਣ ਦੀ ਥੱਕ ਨਹੀਂ, ਇੱਥੇ ਹੀ ਵੈਣ ਬਚਣ ਦੀ, ਬਿਸਮਿਲਾ ਮੁਰੀਦਬਾ, ਬਚਣ ਦੀ ਉਮੀਦ ਲੱਗ ਗਈ। ਜਿਤਨੇ ਮੌਲਾ ਦੇ ਜ਼ਾਕਿਰ ਬੈਠੇ ਹੋ, ਮੈਂ ਵੀ ਨਹੀਂ ਸੁਣਾ ਆਪਣੇ ਡਾਡੇ ਫਜ਼ਲ ਹੁਸੈਨ ਸ਼ਾਹ ਕੋ, ਇਹਨਾਂ ਬਜ਼ੁਰਗਾਂ ਸੁਣਾ ਤੁਹਾਡੇ ਡਾਡੇ ਦਾ ਲਾਭ ਫਜ਼ਲ ਹੁਸੈਨ ਸ਼ਾਹ ਦਾ, ਇਹ ਅਦਾਦਾਰ ਹੀ ਦੁਆ ਕਰੇ ਸਨ, ਰੋਣ ਨਾ ਵੀ ਤਾਂ ਹੈ ਕਰ ਛੋੜੇ, ਲਫ਼ਜ਼ ਆਖਾਂ ਬਈ ਮੁਰੀਦਾਂ ਕੀ ਆਖੇ, ਬਿਮਾਰ ਕੌਣ ਹੈ ਬਿਮਾਰ, ਬਾਬਾ ਜਾ ਅਪਰ ਪੰਜਾਬ ਵਿੱਚ ਵਜੋਂ ਨਾ ਉਹਨੂੰ ਥਾਂ ਕੋ ਨਾ, ਕੌਣ ਬਿਮਾਰ, ਉਹ ਦਿਨ ਸਜਾਦ ਬਿਮਾਰ, ਕਿਉਂਕਿ ਉਹਨਾਂ ਕੋਲ ਪੁੱਤ ਹੀ ਕੋਈ ਨਹੀਂ, ਦੀਨ ਬਿਮਾਰ ਬਈ ਅਲੀ, ਦੀਨ ਕਿਬਲਾ ਮੌਲੀ ਸਾਹਿਬ, ਦੀਨ ਬਿਮਾਰ, ਹੁਣ ਹਾਏ ਕਰ ਛੋੜੇ, ਹੁਸੈਨ ਦੇ ਆਲੀਆ ਬੇਨ ਬੱਚਣ ਦੀ ਉਮੀਦ ਲੱਗ ਗਈ ਹੈ, ਤੇ ਮੈਡਾ ਮਾਲ ਮੁੱਕ ਗਿਆ, ਮੈਡਾ ਮਾਲ ਆਖਰੀ ਕੁਰਬਾਨੀ ਦੀ ਮੇਰੇ ਕੋ ਜ਼ਰੂਰਤ ਹੈ, ਮੈਂ ਨਾ ਉਮੀਦ ਨਾ ਮੈਂ ਵੰਨਾਂ, ਅਤੇ ਅਸਗਰ ਦੀ ਮਾਂ ਮੈਂ ਕੋ ਖਾਲੀ ਬੁਲਾਵੇ, ਅਗਰ ਸੋਚਣ ਲੱਗ ਵਣੇ ਤਾਂ ਮੇਰੀ ਸਿਫਾਰਿਸ਼ ਕਰੇ, ਮੇਰੀ ਨਮਾਜ਼ ਦਾ ਵਕਤ ਕਰੀ ਵੇ, ਥੱਕੀ ਹੋਈ ਹੈ ਕੀਤੀ ਵੀ ਉਵੇਂ ਬਜ਼ੁਰਗੀ ਆਦਮ ਵੀ ਕੱਚੀ ਦੀ ਦੀਗਿਰ ਔਖੀ ਹੈ, ਬਾਕੀ ਦੀਗਿਰ ਸੀ ਗਈ ਹੈ ਨਾ, ਮਗਰ ਹੁਣ ਝੋਲੀ ਵਧਾ, ਮੇਰੀ ਨਮਾਜ਼ ਦਾ ਨਮਾਜ਼ ਪੜ੍ਹੀ ਕਰ, ਇਵੇਂ ਜ਼ਾਕਿਰਾਂ ਦੇ ਪਿੱਛੇ ਇਵੇਂ ਬਹੁਤਾਂ ਨੇ, ਅਸਾਂ ਕਦੇ ਹਟ ਕੇ ਜੋ ਨਮਾਜ਼ ਨਾ ਪੜ੍ਹੋ, ਆ ਕੇ ਜ਼ਾਕਿਰਾਂ ਦੇ ਨਮਾਜ਼ ਨਾ ਪੜ੍ਹੋ, ਪੜ੍ਹ ਕਬਰ ਮੌਲਵੀ ਦੀ ਆਪਣੀ ਹੈ, ਮਾਤਮੀ ਦੀ, ਜ਼ਾਕਿਰ ਦੀ, ਬਾਣੀ ਦੀ, ਇਵੇਂ ਨਹੀਂ ਮੂਮਿਨ ਦੀ, ਇਵੇਂ ਨਾ ਤਵੱਜੋ ਕਰ, ਮੈਂ ਖੜਾ ਦਾ ਨਮਾਜ਼ ਪੜ੍ਹੀ ਕਰ, ਹੁਸੈਨ ਖੜਾ ਦੇ ਆਲੀਆ ਮੇਨ, ਮੈਂ ਉਹ ਸਜਦਾ ਦੇਵਣੇ, ਮੇਰੇ ਸਜਦੇ ਦੀ 1,24,000 ਨਬੀ ਕੋ ਇੰਤਜ਼ਾਰ ਹੈ, ਨਹੀਂ ਸਾਰੇ ਮਜਮੇ ਤਵੱਜੋ ਹੀ ਨਹੀਂ ਕੀਤੀ, ਨਾ ਹੈ ਕੀਤੀ ਹੈ,
ਹੁਸੈਨ ਦੇ ਆਲੀਆ ਭੇਣ ਜਿਹਦਾ ਮੈਂ ਸਜਦਾ ਦੇਵਣਾ ਹੈ ਉਹ ਸਜਦੇ ਵਾਲੇ ਕੋ ਮੇਰੇ ਸਜਦੇ ਦੀ ਅੱਖ ਚ ਇੰਤਜ਼ਾਰ ਹੈ ਅਗਰ ਸੋਚਣ ਲੱਗ ਵਣੇ ਤਾਂ ਸਫਾਰਿਸ਼ ਕਰੇ ਕੋਈ ਵੀ ਔਲਾਦ ਬੈਠੇ ਪੀਣਗੇ ਨੇ ਹੁਸੈਨ ਦੇ ਆਲੀਆ ਭੇਣ ਪੀਂਗੇ ਵਾਲੇ ਪੁੱਤਰ ਮਾਵਾਂ ਗੁੰਮ ਪਿਆਰੇ ਝੋਲੀ ਵਾਲੇ ਸੋਚਣ ਲੱਗ ਵਣੇ ਨੀ ਨੌਕਰਾਂ ਜ਼ਿੰਦਗੀ ਹੋ ਗਈ ਉਹ ਸਜਦੇ ਵਾਲੇ ਕੋ ਮੇਰੇ ਸਜਦੇ ਦੀ ਇੰਤਜ਼ਾਰ ਚਲੋ ਮਰਸੀਏ ਡਾਡੇ ਫਜ਼ਲ ਹੁਸੈਨ ਸ਼ਾਹ ਬਾਬੀ ਪੜ੍ਹਦਾ ਦੋਵੇਂ ਭੇਣ ਭਰਾ ਜਿੱਦਾਂ ਅਸਗਰ ਦੀ ਮਾਂ ਦੇ ਖੇਮੇ ਆਏ ਨਾ ਅਸਗਰ ਦੀ ਮਾਂ ਦੀ ਕਿਹੜੀ ਹਾਲਤ ਅਸਗਰ ਕੋ ਗਰਮ ਰੇਤ ਤੋਂ ਚਾ ਕੇ ਮੇਰੇ ਵਤਨ ਦੇ ਬਜ਼ੁਰਗ ਜਵਾਨੀ ਵਿੱਚ ਸੀਨੇ ਨਾਲ ਇਹ ਦੁਪੱਟੇ ਦਾ ਲੜ ਵਧਾ ਕੇ ਅਸਗਰ ਦੀਆਂ ਵਿੰਗਰੀਆਂ ਚੋਟੀਆਂ ਚੋਂ ਬੋਲੋ ਧੂਰ ਬੜੀ ਮਿਹਰਬਾਨੀ ਜਿਹਨਾਂ ਕੋ ਪੁੱਤ ਹੈ ਕਰਬਲਾ ਦੀ ਧੂੜ ਚਾਚਾ ਲਾਲ ਜਵਾਦ ਸਾਹ ਬੈਠੀ ਕਰਦੀ ਕੀ ਉਮਰ ਸੀ ਅਤੇ ਹੀ ਕਵੈਣ ابن ابو تراب تو مولا علی دا لقب مولا سبھی میں نا مٹی دا باپ نہیں میں نا مٹی دا پیو یعنی کہ انہاں بچوں کو سمجھ نہ آئی ہوئے مولا علی دے پوتر امام حسین اپنے پیارے حرم رباب کولوں اصغر دا حال پوچھے کیڑا حال کیویں خاک دے ਤਵੱਜੋ ਕਰ ਝੋਲੀ ਵਧਾ ਕੋਈ ਔਲਾਦ ਬੈਠੇ ਪਿੰਡ ਇਹ ਆਸਮਾਨ ਦਾ ਚੰਨ ਇਹ ਮਿੱਟੀ ਤੇ ਕਿਵੇਂ ਆ ਜਿਹੜਾ ਅਸਗਰ ਦੀ ਮਾਂ ਸਹੀ ਦਾ ਜਵਾਬ ਦਿੱਤਾ ਇਵੇਂ ਹੱਥ ਬੱਧੀ ਖੜੀ ਜ਼ਹਰਾ ਬੜੀ ਮਿਹਰਬਾਨੀ ਤੈ ਗੁਬਾਰਾ ਦੋ ਹੋਵੇ ਇਹ ਲਵ ਤਵਜੋ ਨਾਲ ਸੁਣੇ ਲਜਬਾਲ ਸਯਦ ਰੱਖੇ ਸ਼ਰਮ ਸੰਭਾਲ ਅਲੀ ਅਸਗਰ ਦਾ ਬਾਬਾ ਦਾ ਇਹ ਲਵ ਦਾ ਕਿੰਨਾ ਵੱਡਾ ਕੁ ਸਮਝ ਨਾ ਆਇਓ ਸੀ ਤਾਂ ਮਤ ਨ ਸਰੇ ਕੀ ਚੇ ਵੈਣ ਢਾਲ ਰੱਖੇ ਸ਼ਰਮ ਸੰਭਾਲ ਅਲੀ ਅਸਗਰ ਦੀ ਉਹ ਆਖਰੀ ਵੈਣ ਜਿਹੜਾ ਵਾਅਦਾ ਕੀਤਾ ਇਵੇਂ ਹੱਥ ਬੰਦੀ ਖੜੀਏ ਆਦਿ ਅੰਨਾ ਬਹਿ ਸਕਦਾ ਹੈ ਫਿਤਰਤੀ ਬਾਤ ਹੈ ਅਲੀ
ਕਹਿੰਦਾ ਛੀ ਮਹੀਨਾ ਦਾ ਪੁੱਤਰੋ ਵੇ ਨਾ ਘਰ ਵੱਲ ਮੰਜੇ ਉੱਥਾਂ ਤੇ ਕੋਈ ਪਤਾ ਲੱਗਸੀ ਉਹ ਗੁਜ਼ਰ ਇਵੇਂ ਜ਼ਮੀਨ ਤੇ ਬਲਾਵੇਂ ਸਹੀ ਬਾਵੇ ਤਾਂ ਨਰੋਵੇਂ ਜੇ ਝੜ ਪੋਵੇ ਮਿੱਟੀ ਤੇ ਵਾ ਤਾਂ ਕਿ ਅਸਗਰ ਦੀ ਮਾਂ ਤੇ ਨਾ ਆਪਣਾ ਨਸੀਬ ਬੋਲੋ ਜਾਂ ਨਹੀਂ ਬਾਂਧਦਾ ਗਰਦਨ ਛਲੈਂਦੇ ਜਾਂ ਨਹੀਂ ਛਲੈਂਦਾ ਸਯਾਦਾ ਦੇ ਅਸਗਰ ਦੀ ਮੈਂ ਪੁੱਛੇ ਜ਼ਿੰਦਗੀ ਹੋਵੇ ਮੌਲਾ ਦੇ ਜ਼ਾਕਿਰ ਇੱਕੋ ਮਿੱਟੀ ਤੇ ਕਿਉਂ ਸਮਾਈ ਹੱਥ ਬਣ ਗਿਆ ਦੇ ਮੈਂ ਨਹੀਂ ਸਮਾਇਆ ਕਾਏ ਸਮਾਏ ਗੁਜ਼ਾਰਿਸ਼ ਚੰਦਾ ਨਹੀਂ
میرے کو تویز ہیں ہی سال ماس کر گیا محرم وچ میرے چار بندے بے بھی گئے ان زباری دے اربین دے اے تویز امام رضا علیہ السلام دے امام حسین دے ذریعے مولا علی دے ذریعے ماس کیتے ہیں بیمار کو پراؤ